ਸੋ ਗਾਇਸ, ਕੀ ਹਾਲ ਚਾਲ ਹੈ? ਸਾਡੇ ਫਲੀ ਸਾਰੇ ਵਧੀਆ ਹੋਵੋਗੇ। 403 ਬਸ ਸ਼ਰਨੀ 4K ਵੀਡੀਓ, ਯਾਨੀ ਕਿ ਅਫੀਸ਼ੀਅਲ ਵੀਡੀਓ ਗਾਣੇ ਦੀ, ਠੀਕ ਹੈ। ਚੰਨੀ ਨੱਤਾਂ ਆਏ ਹਾਏ, ਮੈਡ ਮੈਕਸ ਦਾ ਮਿਊਜ਼ਿਕ, ਸਿੰਗਰ ਸ਼ਰਨੀ ਫੀਚਰਿੰਗ ਚੰਨੀ ਨੱਤਾਂ, ਇਹਦੇ ਸ਼ਰਨੀ ਬਾਈ ਦੇ ਨੇ ਲੈਸ ਜੈਕਟ ਆਈ ਥਿੰਕ ਫੀਚਰ ਕੀਤਾ ਵਿੱਚ, ਹੈ ਨਾ ਚੰਨੀ ਬਾਈ ਨੇ ਵੀਡੀਓ ਦੇ। ਓਕੇ, ਪੋਰਸ਼ ਇੰਪਾਲਾ ਮੈਡ ਮਿਕਸ। 403 ਜੱਟ ਰਹਿੰਦਾ ਗੋਰੀਏ, ਕਰਕੇ ਦਿਖਾਉਂਦਾ ਜੋ ਵੀ ਕਹਿੰਦਾ ਗੋਰੀਏ। 403 ਜੱਟ ਰਹਿੰਦਾ ਗੋਰੀਏ, ਕਰਕੇ ਦਿਖਾਉਂਦਾ ਜੋ ਵੀ ਕਹਿੰਦਾ ਗੋਰੀਏ। ਸਾਈਕਲ ਦਾ ਟਾਇਰ ਘੁਮਾਉਣ ਵਾਲਾ ਕਿੰਨਾ ਸੋਹਣਾ ਸੀ ਨਾ, ਸ਼ਾਰਟ ਜਿਹਾ ਪਰਛਾਵਾਂ ਜਿਹਾ ਪੈਰ ਸੀ, ਬਹੁਤ ਵਧੀਆ ਲੱਗੀ ਜੀ। ਕਨੇਡਾ ਵਿੱਚ ਡੇਰਾ ਦੇ, ਪੰਜਾਬ ਵਿੱਚ ਸੁੱਕਣੀ, ਦੇਖ ਸਾਨੂੰ ਥਾਲਿਆਂ ਦੇ ਸਾਹ ਜਾਂਦੇ ਸੁੱਕਣੀ। ਲਕੀਰ ਤੇ ਫਕੀਰ ਜੱਟ ਬੋਲਾਂ ਨੂੰ ਪਕਾਉਂਦੇ ਨੇ, ਕਰਨਾ ਮੈਂ ਇੰਨੇ ਕੇਸ ਵੱਡੇ ਵੱਡੇ ਸੁੱਕਣੀ। ਹਾਏ, ਕਹਿੰਦੇ ਲਕੀਰ ਦੇ ਫਕੀਰ ਜੱਟ ਬਸ ਗੱਲਾਂ ਨੂੰ ਪਵਾਉਂਦੇ ਨੇ। ਆਹੀ ਗੱਲ ਆ, ਇੰਨੀ ਕੁ ਗੱਲ ਆ, ਜੋ ਜੇ ਬੰਦਾ ਆਪਣੀ ਜ਼ੁਬਾਨ 'ਤੇ ਰਹਿਣ ਲੱਗ ਜਾਵੇ ਤਾਂ ਉਹ ਤੋਂ ਵੱਡੀ ਗੱਲ ਹੁੰਦੀ ਕੀ ਆ ਫਿਰ? ਇਹ ਤਾਂ ਸੈੱਟ ਹੀ ਹੈਗਾ। ਜੀਨਾ ਨਾਲ 24/7 ਬੈਂਦਾ ਗੋਰੀਏ, ਲੋੜ ਕਈ ਤੇ ਨਾਮ ਉਹਨਾਂ ਦਾ ਲੈਂਦਾ ਗੋਰੀਏ। 403 ਜੱਟ ਰਹਿੰਦਾ ਗੋਰੀਏ, ਕਰਕੇ ਦਿਖਾਉਂਦਾ ਜੋ ਵੀ ਕਹਿੰਦਾ ਗੋਰੀਏ। 403 ਜੱਟ ਰਹਿੰਦਾ ਗੋਰੀਏ, ਕਰਕੇ ਦਿਖਾਉਂਦਾ ਜੋ ਵੀ ਕਹਿੰਦਾ ਗੋਰੀਏ। 403 ਸਾਡਾ ਏਰੀਏ ਦਾ ਕੋਡ ਨੀ, ਲੋਹਾ ਸਾਡੇ ਕੋਲ 24/7 ਰਹਿੰਦਾ ਲੋੜ ਨੀ। ਸੱਜੇ ਖੱਬੇ ਯਾਰ ਪੱਕੀ ਸ਼ੂਟਰਾਂ ਦੀ ਡਾਰ, ਕਰਦਾ ਬਥੇਰਾ ਸਕਦੇ ਆ ਸਾਨੂੰ ਲੋੜ ਨੀ। ਚੰਨੀ ਬਾਈ ਦੇ ਮੋਗਾ ਬਾਈ ਦੋਵੇਂ ਹੈ ਨਾ? ਹਾਂ, ਬੌਸ ਮੋਗਾ ਛੰਨੀ ਯੋ ਕਰਦਾ ਬਥੇਰਾ ਸਕਦੇ ਆ ਸਾਨੂੰ ਲੋੜ ਨੀ। ਫਿਰ ਲੈ ਕੋਈ ਸਾਡੇ ਨਾਲ ਖੈਂਦਾ ਗੋਰੀਏ, ਕਹਿ ਕੇ ਪਛਤਾਵੇ ਪੈਂਦਾ ਮਹਿੰਗਾ ਗੋਰੀਏ। 403 ਜੱਟ ਰਹਿੰਦਾ ਗੋਰੀਏ, ਕਰਕੇ ਦਿਖਾਉਂਦਾ ਜੋ ਵੀ ਕਹਿੰਦਾ ਗੋਰੀਏ। 403 ਜੱਟ ਰਹਿੰਦਾ ਗੋਰੀਏ, ਕਰਕੇ ਦਿਖਾਉਂਦਾ ਜੋ ਵੀ ਕਹਿੰਦਾ ਗੋਰੀਏ, ਕਰਕੇ ਦਿਖਾਉਂਦਾ ਜੋ ਵੀ ਕਹਿੰਦਾ ਗੋਰੀਏ। ਜੱਟ ਮੂਸੇ ਵਾਲੇ ਦਾ ਫੈਨ ਬਣਿਆ ਗੋਰੀਏ, ਬਣਿਆ ਦਾ ਫੈਨ ਗੋਰੀਏ, ਕਰਕੇ ਦਿਖਾਉਂਦਾ ਜੋ ਵੀ ਕਹਿੰਦਾ ਗੋਰੀਏ। 403 ਜੱਟ ਰਹਿੰਦਾ ਗੋਰੀਏ, ਕਰਕੇ ਦਿਖਾਉਂਦਾ ਜੋ। ਇਹ ਗਾਣਾ ਨਾ ਕਾਈਂਡ ਆਫ ਹੁੱਡ ਵਾਸਤੇ ਗਾਣਾ ਬਣਾਇਆ, ਜਿਵੇਂ ਹੈ ਨਾ ਕਿ 403 ਦਾ ਜਿਹੜਾ ਹੁੱਡ ਹੋਊਗਾ ਉਹ ਉਨੀ ਜਗ੍ਹਾ ਦੇ ਵਿੱਚ, ਉਹ ਸ਼ਹਿਰ ਸਿਟੀ ਜੋ ਵੀ ਹੋਊਗੀ, ਹੈ ਨਾ, ਉਹ ਚੀਜ਼ ਦੇ ਵਿੱਚ ਵਿੱਚ ਸਟਰੀਟ ਆ, ਸ਼ਹਿਰ ਸਿਟੀ ਜੋ ਵੀ ਸਿਸਟਮ ਆ ਉਹਦਾ ਲਾਈਕ ਪੂਰੇ ਵਾਸਤੇ ਪਰਟੀਕੁਲਰ ਗਾਣਾ ਕਹਿ ਸਕਦੇ ਆਪਾਂ। ਦਾਓ ਦੇਖਦੇ ਜੀ ਉੱਪਰ, ਖਿੱਚ ਕੇ ਰੱਖੋ ਵੀਰੇ, ਬਹੁਤ ਸੋਹਣਾ ਮਿਆਰ, ਵਧੀਆ ਲੱਗਿਆ। ਆਪਾਂ ਇਹ ਕਹਿ ਸਕਦੇ ਹਾਂ ਕਿ ਲਾਈਕ ਸਾਰੀ ਚੀਜ਼ ਬਹੁਤ ਵਧੀਆ, ਵੀਡੀਓ ਪ੍ਰੋਡਕਸ਼ਨ ਗੁੱਡ, ਮਿਊਜ਼ਿਕ ਪ੍ਰੋਡਕਸ਼ਨ ਵੈਰੀ ਗੁੱਡ, ਮੈਡ ਮਿਕਸ ਬਾਈ ਨੇ ਬਹੁਤ ਸੋਹਣਾ ਕੰਮ ਕੀਤਾ। ਥੋੜ੍ਹੀ ਜਿਹੀ ਕੰਪੋਜੀਸ਼ਨ ਨੂੰ ਨਾ ਆਪਾਂ ਲਾਈਕ, ਜਿਵੇਂ ਬਾਈ ਦਾ ਕੀ ਹੈ, ਬਾਈ ਲਾਈਕ ਹੀ ਇਜ਼ ਨੋਟ ਮੱਚ ਇਨ ਟੂ ਸਿੰਗਿੰਗ, ਠੀਕ ਹੈ। ਮਤਲਬ ਜਿਵੇਂ ਆਪਾਂ ਕਹੀਏ ਦਾ ਕਿ ਬਾਈ ਬਹੁਤ ਜ਼ਿਆਦਾ ਤਗੜੇ ਆਪਣੇ ਸੁਰ ਨਹੀਂ ਹੈਗੇ, ਹੈ ਨਾ, ਤਾਂ ਉਸ ਤਰੀਕੇ ਨਾਲ ਕਹਿੰਦਾ ਕਿ ਬਾਈ ਨੇ ਜੋ ਕੰਪੋਜੀਸ਼ਨ ਚੂਜ਼ ਕੀਤੀ ਉਹ ਬਹੁਤ ਵਧੀਆ ਕੀਤੀ, ਅਤੇ ਹਲਕਾ ਜਿਹਾ ਜੇ ਆਪਾਂ ਟੈਂਪੋ ਨੂੰ ਹੋਰ ਥੋੜ੍ਹਾ ਫਾਸਟ ਕਰ ਦਿੰਦੇ ਜਾਂ ਫਿਰ ਥੋੜ੍ਹੀ ਕੰਪੋਜੀਸ਼ਨ ਨੂੰ ਖਿੱਚ ਕੇ ਗਾਉਣ ਦੀ ਨਾ ਰੱਖਦੇ, ਮਾੜੇ ਮਾੜੇ ਮੜਕੇ ਦੇਖਦੇ, ਠੀਕ ਹੈ, ਤਾਂ ਮੈਨੂੰ ਇੱਦਾਂ ਲੱਗਦਾ ਕਿ ਗਾਣਾ
ਹੋਰ ਡਬਲ ਬੈਟਰ ਹੋ ਜਾਣਾ ਸੀਗਾ। ਆਲਰੇਡੀ ਸਾਊਂਡਿੰਗ ਵੈਰੀ ਗੁੱਡ, ਠੀਕ ਆ, ਹੁੱਕ ਲਾਈਨ ਵਗੈਰਾ ਹਰ ਚੀਜ਼, ਪੰਚ ਹਰ ਇੱਕ ਚੀਜ਼ ਗਾਣੇ ਦਾ ਬਹੁਤ ਪਿਆਰਾ ਆ, ਠੀਕ ਆ। ਜਸਟ ਉਹ ਇੱਕ ਚੀਜ਼, ਇੱਕ ਦੋ ਚੀਜ਼ਾਂ ਹੈ ਨਾ, ਉਹ ਚੀਜ਼ਾਂ ਹੋਰ ਬੈਟਰ ਕਰਦੀਆਂ ਨੇ। ਖਿੱਚ ਕੇ ਰੱਖੋ, ਸਤਿ ਸ਼੍ਰੀ ਅਕਾਲ।